मेरे मदर फादर तो तलाक हो चुके ਸੀ तलाक तो बाद जिवें जिवें ਵੱਡੇ ਹੁੰਦੇ ਗਏ कमी महसूस ਹੁੰਦੀ ਗਈ एक माँ की काफी ਲੱਭਣ ਦੀ ਕੋਸ਼ਿਸ਼ ਕੀਤੀ ਬਟ ਨਹੀਂ ਮਿਲਿਆ ਆਪਣੇ ਘਰੋਂ ਐਡਰੈਸ ਕਰਨ ਦੀ ਪਤਾ ਕੋਸ਼ਿਸ਼ ਕੀਤੀ जिंदगी विच जेकर चाह होवे तां राह भी निकल ही आउंदा है। कुछ अजिही कहानी है नवप्रीत कौर दी, जिसी के मां उसनु उस वेले छड़ के चली गई जदो ओह सिर्फ 5 साल दी सी। ते ना उसदे कोल मां दा कोई नंबर सी ते ना ही कोई तस्वीर, सिर्फ नाम दे बल ते ही उसने फिरोजपुर तो अमृतसर पहुंच अपनी मां नु लभन लग गई। अते अपनी मां नु लभन दे लई उसने पुलिस दा सहारा लिया। बस फिर की सी, उसकी ए इच्छा पूरी हुई अते उसनु उसकी मां मिल गई। आओ तुसी भी देखो की सी ए पूरा मामला। मेरा नाम अमरजीत कौर है। किथे रहंदे तुसी? अमृतसर। अपनी फैमिली परिवार तो जुदा हो जाने। अगर जो हसबैंड वाइफ ही ठीक घर चलो फिर तलाक कभी हो ना ही बच्चे कभी बचन। हुण जो ये मौका आया टाइम आया वधिया मेरे वास्ते आया कि मैं मैम भी चलो इतों के पुलिस जहाँ मतलब मेरे वास्ते मेरे बच्चे ने बुलाया हेल्प की थी। मैं झूठ नहीं बोल रही बट मैं यही कहनी हाँ कि मैं कभी बिलीव नहीं कर सकती ही कि मैं अपने बच्चे कभी यह नहीं सोचा सी कि मेरा बच्चा खुद मेरे को आएगा। पर जो मैं सारे कहते ही किस तरह पर मैं जिदन बच्चा मेरे को आ गया वो मेरा बच्चा है, मैं पता होगा, मैं प्राउड होगा कि हाँ मेरी जिंदगी का जो अधूरापन ही अज मेरा बच्चा मैं मिल गया। मेरे वास्ते ही बहुत खुश है। नहीं सर कभी नहीं, जो 5 साल का सी ना उस टाइम मेरी ये कॉल करने की कोशिश की फोन, लेकिन बट जो गल की तो उन्होंने फोन बंद कराता, नहीं गल होने दी इन्हों के फादर ने, नहीं गल होने दी। फिर मैं उस तो बाद कभी नहीं गल की, कभी ना मिलने की कोशिश की। तलाक होना कि सही समझते लोगों का जितने लगातार छोटी लड़ाई होते भी उस तक पहुँच जाते लोग कि लग जाते बच्चे की जिंदगी खराब होगी। लेकिन उही ना सर जो हसबैंड वाइफ लड़ाई झगड़ा कुटना अभी बड़ा कुछ होंगे, बहुत मिसअंडरस्टैंडिंग होती यदि वजह करनी मतलब भी एक माँ अपने बच्चों को जुदा हो पाती है। अगे सब हसबैंड सोचना चाहिए था कि बच्चे ने की करना चाहिए, जाना चाहिए नहीं होना चाहिए तलाक। लेकिन अगर जे एक लाइफ पार्टनर ही सोचे अपनी लाइफ नू बेटर बना सकता, एक लाइफ पार्टनर हो सकता है अपनी लाइफ नू खराब कर सकता। दो पहलू बनते हैं, एक तलाक नहीं होना चाहिए, दूसरा एक धीया नू लोग सड़कों पे सुट देते हैं, धी ने बड़ा वड्डा योगदान है सामने। लेकिन हाँ जी अज मेरी बेटी मेरे को खुद चल के ही है, मैनू ये रोल भी जितों तक रे मतलब भी इन्ना वड्डा इन्हें सड़क लिया भी इन्नी सोच से समझ ली है कि इन्ना वड्डा अपनी माँ से मतलब ये गर्व भी मैनू अपनी ये गर्व बेटी से कि मतलब इन्ना कुछ सड़क करके अपने माँ प्यो नू भी पिछे भी पापा नू भी छड़ के सारा काम फैमिली परिवार को रात दिन अपनी मम्मा लभदी रही, पर अज बच्चा मेरे को आ गया तो मैं मेरे वास्ते यही खुशी है। मैनू होर कोई मैं कोई लफ्ज कि मेरे मुँह चो कोई होर गल निकलती नहीं सर, बस मेरे वास्ते यही बहुत है। तलाक हो चुके सी, तलाक तो बाद जिवें जिवें वड्डे हुंदे गए कमी महसूस हुंदी गई एक माँ दी, काफी लभण दी कोशिश कीती बट नहीं मिलिया अपने घरों एड्रेस करन दी पता कोशिश कीती, दादी तो ताई जी तो बहुत रिश्तेदारों तो एड्रैस पता करने की कोशिश की बट कितों कोई इनफोरमेसन नहीं मिलती पी सी। कोशिश की अज कुछ दिन मैं फिरोजपुर तो अमृतसर आई हाँ, मैं पुतली घर सारी जगह तो पता करने की कोशिश की है, मैं कितों कुछ नहीं मिलया। फिर हार के मैं कितों पता लगा कि मेरे मदर दे विचोला साहब इतने छियाटा दे है, उन्होंने कपड़े की दुकान है, उत्थे गए
ਉੱਥੋਂ ਉਹਨਾਂ ਨੂੰ ਮੈਂ ਮੈਮ ਨੇ ਮੈਨੂੰ ਮਿਲਵਾਇਆ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਪੁੱਛਿਆ ਕਿ ਇਹ ਬੇਟੀ ਤੁਹਾਡੀ ਹੈ, ਤੁਸੀਂ ਪਹਿਚਾਣਦੇ ਹੋ? ਉਹਨਾਂ ਨੂੰ ਦੱਸਿਆ, ਆਪਣੀ ਮਦਰ ਦਾ ਨੇਮ ਦੱਸਿਆ, ਉਹਨਾਂ ਨੇ ਮਦਰ ਨੂੰ ਬੁਲਾਇਆ, ਮਿਲਵਾਇਆ, ਅਤੇ ਉਸ ਟਾਈਮ ਮੇਰੇ ਲਈ ਖੁਸ਼ੀ ਤੋਂ ਕੋਈ ਟਿਕਾਣਾ ਨਹੀਂ ਹੈਗਾ ਸੀ। ਮੈਂ ਮਿਲ ਕੇ ਬਹੁਤ ਜ਼ਿਆਦਾ ਖੁਸ਼, ਅੱਜ ਮੇਰੀ ਮੇਰੀ ਮਦਰ ਮੇਰੇ ਕੋਲ ਹੈ ਅਤੇ ਮੈਂ ਕਾਫੀ ਖੁਸ਼ ਹਾਂ। ਪੁਲਿਸ ਦਾ ਯੋਗਦਾਨ ਬਹੁਤ ਵਧੀਆ ਸੀ ਮੇਰੇ ਲਈ, ਉਹਨਾਂ ਨੇ ਮੇਰੀ ਕਾਫੀ ਸਹਾਇਤਾ ਕੀਤੀ ਹੈ, ਜੇ ਰਾਤ ਸੀ ਦਿਨ ਸੀ ਉਹਨਾਂ ਨੇ ਮੇਰੀ ਹਰ ਟਾਈਮ ਹੈਲਪ ਕੀਤੀ ਹੈ। ਰਾਤ ਉਹ 9:30 ਵਜੇ ਤੱਕ ਸਰ ਰਾਤ ਉਹਨਾਂ ਨੇ ਮੇਰੇ ਨਾਲ ਰਹੇ, ਪੁਤਲੀ ਘਰ ਉਹਨਾਂ ਨੇ ਮੇਰੇ ਨਾਲ ਗਲੀ ਗਲੀ ਵਿੱਚ ਗਏ, ਕਾਫੀ ਜਗ੍ਹਾ ਤੋਂ ਪਤਾ ਕੀਤਾ, ਪਾਰਲਰ ਹਰ ਇੱਕ ਪਾਰਲਰ ਦੇ ਪੁਤਲੀ ਘਰ ਦੇ ਪਤਾ ਕੀਤਾ ਕਿ ਮਿੰਦਰ ਅਮਰਜੀਤ ਕੌਰ ਨਾਮ ਹੈ, ਤੁਸੀਂ ਜਾਣਦੇ ਹੋ? ਮੈਮ ਕੋਂਸਟੇਬਲ ਸਾਰੇ ਮੇਰੇ ਨਾਲ ਸੀ, ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਮੇਰੇ ਨਾਲ ਲੱਭਣ ਦੀ। ਤਲਾਕ ਹੋਣ ਦੇ ਨਾਲ ਦੋ ਪਰਿਵਾਰ ਵਿਖੜ ਜਾਂਦੇ ਨੇ, ਲੱਗਦਾ ਕਿ ਤਲਾਕ ਹੋਣਾ ਹੀ ਇੱਕ ਰਾਹ ਹੈਗਾ ਵਾ, ਤਲਾਕ ਹੁੰਦੇ ਨਾਲ ਬੱਚੇ ਵਿਗੜ ਜਾਂਦੇ ਨੇ? ਤਲਾਕ ਮੈਂ ਨਹੀਂ ਚਾਹੂੰਗੀ ਕਦੀ ਵੀ ਕਿਸੇ ਪੇਰੈਂਟਸ ਦੇ ਤਲਾਕ ਹੋਵੇ, ਦੋ ਮੀਆਂ ਬੀਵੀ ਹਸਬੈਂਡ ਵਾਈਫ ਦਾ ਕਦੀ ਵੀ ਤਲਾਕ ਹੋਵੇ, ਕਿਉਂਕਿ ਤਲਾਕ ਦੀ ਵਜ੍ਹਾ ਤੋਂ ਬੱਚੇ ਟੁੱਟ ਜਾਂਦੇ, ਬਿਲਕੁਲ ਬੱਚਿਆਂ ਦਾ ਕੋਈ ਫਿਊਚਰ ਨਹੀਂ ਬਚਦਾ। ਸਾਡਾ ਫਿਊਚਰ ਦੇਖ ਲਿਓ, ਇੱਕ ਇਨਸਾਨ ਪੜ੍ਹਦਾ ਹੈ, ਗ੍ਰੈਜੂਏਸ਼ਨ ਕਰਦਾ, ਸਭ ਕੁਛ ਕਰਦਾ ਹੈ, ਮੈਂ ਕਰਦੀ ਪਈ ਹਾਂ, ਬਟ ਪਿਆਰ ਉਹ ਚੀਜ਼ ਕਮੀ ਕਦੀ ਕੋਈ ਮਹਿਸੂਸ ਨਹੀਂ ਕਰ ਸਕਦਾ, ਨਾ ਉਹ ਪੂਰੀ ਹੁੰਦੀ ਕਦੀ ਜ਼ਿੰਦਗੀ ਵਿੱਚ। ਇੱਕ ਬੱਚਾ ਟੁੱਟ ਕੇ ਰਹਿ ਜਾਂਦਾ ਤਲਾਕ ਤੋਂ ਬਾਅਦ, ਇਸ ਲਈ ਬਿਲਕੁਲ ਕਦੇ ਨਹੀਂ ਹੋਣਾ ਚਾਹੀਦਾ। ਜਿੰਨੀ ਹੋ ਸਕਦੀ ਹੈ ਆਪਣਾ ਪਿਆਰ ਨਾਲ ਰਹੋ, ਅਗਰ ਤੁਹਾਡੇ ਵਿੱਚ ਕੋਈ ਮਿਸਅੰਡਰਸਟੈਂਡਿੰਗ ਹੁੰਦੀ ਹੈ, ਬੈਠ ਕੇ ਉਹਨੂੰ ਸੋਲਵ ਕਰੋ, ਆਪਸ 'ਚ ਗੱਲ ਕਰੋ, ਬਸ ਤਲਾਕ ਨਾ ਕਦੀ ਹੋਵੇ, ਅਤੇ ਨਾ ਕਦੀ ਕਿਸੇ ਦਾ ਬੱਚਾ ਇਸ ਤਰ੍ਹਾਂ ਟੁੱਟੇ ਜਾਂ ਕਿਸੇ ਆਪਣੇ ਪੇਰੈਂਟਸ ਤੋਂ ਜੁਦਾ ਹੋਵੇ। ਬਸ ਬਹੁਤ ਜ਼ਿਆਦਾ ਕਿ ਖੁਸ਼ੀ ਬਿਆਨ ਨਹੀਂ ਮੈਂ ਕਰ ਸਕਦੀ ਆਪਣੀ, ਮੇਰੇ ਕੋਲ ਮੇਰੀ ਮਦਰ ਆ ਗਈ, ਮੇਰੀ ਜੰਨਤ ਆ ਗਈ, ਸਭ ਕੁਛ ਆ ਗਿਆ ਮੇਰੇ ਕੋਲ। ਕਿੰਨਾ ਸਮਾਂ ਲੱਗਾ ਤੁਹਾਨੂੰ? ਮੈਨੂੰ ਕਾਫੀ ਸਮਾਂ ਲੱਗਾ, ਅੱਜ ਤੋਂ 7 ਸਾਲ 8 ਸਾਲ 10 12 ਸਾਲ ਤੋਂ ਮੈਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਹੈ, ਬਟ ਅੱਜ ਫਾਈਨਲੀ ਰੱਬ ਨੇ ਮੇਰੇ ਅੱਗੇ ਦਿਨ ਦਿੱਤਾ ਹੈ, ਅੱਜ ਉਹ ਦਿਨ ਹੈਗਾ ਸੀ, ਮੈਨੂੰ ਮਿਲਵਾਇਆ ਗਿਆ ਅਤੇ ਮੈਂ ਮਿਲ ਕੇ ਅੱਜ ਬਹੁਤ ਖੁਸ਼ ਹਾਂ ਉਹਨਾਂ ਨਾਲ। ਅਤੇ ਲੜਕੀ ਵਿਛੜੀ ਨਹੀਂ ਕਿਹਾ ਜਾ ਸਕਦਾ, ਇਹ 16-17 ਸਾਲ ਪਹਿਲਾਂ ਇਹਨਾਂ ਦਾ ਨਾ ਇੱਕ ਬਲਬੀਰ ਸਿੰਘ ਸੀਗੇ ਫਿਰੋਜ਼ਪੁਰ ਦੇ ਰਹਿਣ ਵਾਲੇ ਅਤੇ ਅਮਰਜੀਤ ਕੌਰ ਘਣੂਪੁਰ ਕਾਲੇ ਛਿਹਾਟੇ ਦੇ ਰਹਿਣ ਵਾਲੇ ਸੀ, ਇਹਨਾਂ ਦਾ ਤਲਾਕ ਹੋ ਗਿਆ ਸੀ, ਅਤੇ ਜਿਹੜੇ ਬੱਚੇ ਸੀ ਉਹ ਬੱਚਿਆਂ ਦੀ ਕਸਟੱਡੀ ਜਿਹੜੀ ਫਾਦਰ ਨੇ ਲੈ ਲਈ ਸੀ, ਅਤੇ ਫਿਰ ਬੱਚੇ ਉੱਥੇ ਉੱਧਰ ਹੀ ਪਲੇ, ਜਦੋਂ ਬੱਚਿਆਂ ਨੇ ਮੁੜ ਕੇ ਬੱਚੇ ਵੱਡੇ ਹੁੰਦੇ ਗਏ, ਹੁਣ ਇਹ ਲੜਕੀ 23 ਸਾਲ ਦੀ ਹੋ ਗਈ, 23 ਸਾਲ ਦੀ ਹੋ ਗਈ, ਆਪਣੀ ਮਦਰ ਦਾ ਐਡਰੈਸ ਪੁੱਛਦੀ ਸੀ ਉੱਥੋਂ, ਸ਼ਾਇਦ ਉਹਨਾਂ ਨੇ ਨਹੀਂ ਦਿੱਤਾ, ਅਤੇ ਮੁੜ ਕੇ ਫਿਰ ਇੱਥੇ ਅੰਮ੍ਰਿਤਸਰ ਪਹੁੰਚ ਗਈ, ਮੇਰੇ ਕੋਲ ਪਹੁੰਚੀ, ਫਿਰ ਇਹਨੇ ਕਹਿੰਦੀ ਕਿ ਮੈਂ ਘਰੋਂ ਆ ਗਈ ਆਪਣੀ ਮਦਰ ਨੂੰ ਮਿਲਣਾ, ਇਹਨੇ ਪੂਰੀ ਗੱਲ ਤਾਂ ਨਹੀਂ ਦੱਸੀ, ਪਰ ਜਦੋਂ ਇਹਦੇ ਫਾਦਰ ਨਾਲ ਮੈਂ ਸੰਪਰਕ ਕੀਤਾ, ਉਹਨਾਂ ਦੱਸਿਆ ਵੀ ਸਾਡਾ ਤਲਾਕ ਹੋ ਚੁੱਕਿਆ, ਪਰ ਜੇ ਜਾਣਾ ਚਾਹੁੰਦੀ ਆ ਤਾਂ ਆਪਣੀ ਮਦਰ ਕੋਲ ਚਲ ਜਾਵੇ, ਪਰ ਉਹਨੇ ਮੈਨੂੰ ਐਡਰੈਸ ਨਹੀਂ ਦੱਸਿਆ, ਸਿਰਫ ਪੁਤਲੀ ਘਰ ਹੀ ਦੱਸਿਆ। ਫਿਰ ਮੈਂ ਪੁਤਲੀ ਘਰ ਦੇ ਵਿੱਚ ਉੱਥੋਂ ਦੇ ਸੁਰਿੰਦਰ ਚੌਧਰੀ ਕੌਂਸਲਰ ਹੈ ਉਹਨਾਂ ਨੂੰ ਨਾਲ ਲੈ ਕੇ, ਅਤੇ ਲੜਕੀ ਦੇ ਦੱਸਣ ਮੁਤਾਬਕ ਇਹ ਸੀ ਕਿ ਇਹਦੀ ਮਦਰ ਅਮਰਜੀਤ ਕੌਰ ਜਿਹੜੇ ਉਹ ਬਿਊਟੀ ਪਾਰਲਰ ਦਾ ਕੰਮ ਕਰਦੇ, ਕਾਫੀ ਦੁਕਾਨਾਂ ਜਿੰਨੀਆਂ ਮੈਂ ਉੱਥੇ ਖੋਲੀਆਂ, ਪਰ ਮੈਨੂੰ ਉੱਥੇ ਕਿਤੇ ਵੀ ਅਮਰਜੀਤ ਨਾਂ ਦੀ ਲੇਡੀ ਨਹੀਂ ਮਿਲੀ। ਇਸ ਸੰਬੰਧੀ ਅਸੀਂ ਸਮੇਂ ਸਮੇਂ 'ਤੇ ਜਿਹੜੇ ACP ਸਾਡੇ ਕਮਲਦੀਪ ਪੁਰੇਵਾਲ, ਉਹਨਾਂ ਨਾਲ ਵੀ ਸੰਪਰਕ ਕਰਦੇ ਰਹੇ, ਉਹਨਾਂ ਨੂੰ ਜਿਹੜੀ ਜਾਣਕਾਰੀ ਦਿੰਦੇ ਰਹੇ, ਉਹ ਵੀ ਸਾਨੂੰ ਗਾਈਡ ਕਰਦੇ ਰਹੇ ਵੀ ਕੁੜੀ ਨੂੰ ਕਿਸੇ ਤਰ੍ਹਾਂ ਬਚਾਓ। ਨੈਕਸਟ ਡੇਸ ਅਸੀਂ ਕਿਸੇ ਤਰ੍ਹਾਂ ਕਲਿਊ ਕੱਢ ਕੇ ਬਲਦੇਵ ਸਿੰਘ ਜਿਹੜੇ ਅਮਰਜੀਤ ਕੌਰ ਅਤੇ ਬਲਬੀਰ ਸਿੰਘ ਦੇ ਵਿਚੋਲਾ ਸੀ, ਉਹਨਾਂ ਦੇ ਨਾਲ ਸੰਪਰਕ ਕੀਤਾ। ਉਹਨਾਂ ਦੀ ਦੁਕਾਨ ਹੈਗੀ ਸੀ ਘਣੂਪੁਰ ਕਾਲੇ ਚੌਂਕ ਦੇ ਵਿੱਚ, ਕਿੰਗ ਕੱਟ ਪੀਸ, ਉਹਨਾਂ ਕੋਲ ਜਾ ਕੇ ਅਸੀਂ ਪੁੱਛਿਆ, ਜਦੋਂ ਸਾਰੀ ਮੈਂ ਉਹਨਾਂ ਨੂੰ ਗੱਲ ਦੱਸੀ ਵੀ ਆਹ ਬੇਟੀ ਆ ਅਮਰਜੀਤ ਨਾਂ ਦੀ, ਕੋਈ ਔਰਤ ਜਿਹੜੀ ਤੁਹਾਡੀ ਕੋਈ ਰਿਸ਼ਤੇਦਾਰ ਹੈਗੀ, ਉਹਨਾਂ ਨੇ ਫਿਰ ਦੱਸਿਆ ਵੀ ਮੇਰੀ ਰਿਸ਼ਤੇਦਾਰ ਇਹਦੇ ਵਿੱਚ ਉਹ ਭਾਂਜੀ ਲੱਗਦੀ, ਫਿਰ ਉਹਨਾਂ ਨੂੰ ਮੰਗਵਾਇਆ, ਅਤੇ ਫਿਰ ਇਹਨਾਂ ਨੂੰ ਮਾਵਾਂ ਧੀਆਂ ਨੂੰ ਮਿਲਾਇਆ, ਫਿਰ ਉਹਨਾਂ ਨੇ ਪਛਾਣ ਲਿਆ, ਫਿਰ ਅਸੀਂ ਲਿਖ ਪੜ੍ਹ ਕੇ ਜਿਹੜੀ ਉਹਨਾਂ ਦੇ ਹਵਾਲੇ ਕਰ ਦਿੱਤੀ ਬੇਟੀ ਉਹਨਾਂ ਨੇ। ਸਮਾਂ ਤਾਂ ਬਹੁਤ ਹੀ ਭਾਵੁਕ ਹੀ, ਇੱਕ ਬੱਚਾ 17 ਸਾਲ ਬਾਅਦ ਆਪਣੇ ਮਾਂ ਬਾਪ ਨੂੰ ਮਿਲਦਾ, ਅਤੇ ਉਹ ਤੁਸੀਂ ਆਪ ਵੀ ਸਮਝਦੇ ਜੋ ਕਿ ਇੱਕ ਮਾਂ ਵਾਸਤੇ ਇੱਕ ਬੱਚੀ ਨੂੰ ਮਿਲਣਾ, ਅਜੇ ਫਾਦਰ ਦਾ ਥੋੜ੍ਹਾ ਜਿਹਾ ਫਰਕ ਹੁੰਦਾ, ਮਾਵਾਂ ਦੇ ਜਲਦੀ ਭਾਵਕ ਜਿਹੜੀਆਂ ਹੋ ਜਾਂਦੀਆਂ। ਤਲਾਕ ਤੋਂ ਬਾਅਦ ਜਿਵੇਂ ਜਿਵੇਂ ਵੱਡੇ ਹੁੰਦੇ ਗਏ, ਕਮੀ ਮਹਿਸੂਸ ਹੁੰਦੀ ਗਈ ਇੱਕ ਮਾਂ ਦੀ, ਕਾਫੀ ਲੱਭਣ ਦੀ ਕੋਸ਼ਿਸ਼ ਕੀਤੀ ਬਟ ਨਹੀਂ ਮਿਲਿਆ, ਆਪਣੇ ਘਰੋਂ ਐਡਰੈਸ ਕਰਨ ਦੀ ਪਤਾ ਕੋਸ਼ਿਸ਼ ਕੀਤੀ, ਮੈਂ ਜਾਣਾ ਰਾਤ ਨਹੀਂ ਆਉਣਾ।
अज तक अनेक दुखी भैन भरावां दे घरां नूं बसाउण वाले मनीष आचारिया, संपर्क करो 9969900755। पता फगवाड़ा पंजाब। तकदीर कदों बदलेगी, सच्चा प्यार मिलेगा जां नहीं, खोया प्यार वापस पाउणा, लव मैरिज, सौदन दुश्मन तों छुटकारा, जमीनी झगड़ा, बीमारी च दवा ना लगना, विदेश च पक्का होना, कर्जा मुक्ति दे विशेष उपाय जाणो, गुप्त वशीकरण कराओ, मन चाहा प्यार पाओ, लाटरी नंबर पाओ, भावें 649 होवे जां लुट्टो मैक्स, प्यार च धोखा खा चुके प्रेमी प्रेमिका, एक बार जरूर संपर्क करो, मैं तुहाड़ा प्यार टुटन नहीं देवांगा। 9969900755।